हचारे के आसे पास पिलर जो देख रहे हो ना, ये सीधे नहीं है। असीं पंजाब दे विच्चों भी एक चीज लिया गई जिहड़ी इहदे विच फिट कीती गई, जरूर कहा जांदा भी लगे सी जिन्हां दे कहा जांदा अक्सर ही भी हथ कट दिते सी। आपां नूं तां इही भुलेखा रहा भी जिहड़ी इहदी मेन एंट्रेंस आ उह इह आ, पर इह असल च मेन एंट्रेंस इहदी है शाहजहां, उह आपदे वास्ते इत्थे सामने ही बिल्कुल इहदे काला ताज महल बनवाउणा चाहुंदा। सगों घोड़े नहीं हैगे, इह सारा लिखा होयागा लिखावट। तुहानूं पंताली दिखावां, इहदे इह पंताला इहदा। सत श्री अकाल जी सारिआं नूं। सफ़र दा अज आपणा चौथा दिन आ, ते दसण दी जरूरत आपां नूं है नहीं गी आपां कित्थे खड़ांगे। ताज महल तुसीं सामणे बिल्कुल देख रहे हो। अज दी इस वीडियो दे विच आपां तुहानूं ताज महल दिखावांगे। ताज महल बारे कुछ अजिहीआं गल्लां दस्सांगे जिहड़ियां तुसीं शायद पहलां ना सुणीआं होण। एक तां इह वड्डी गल इह दस्सांगे कि पंजाब तों लिआ के किहड़ी चीज़ इहदे 'च फिट कीती गई सी जिहदे नाल इहदी शान होर वी वध गई सी। पंजाब तों इक स्पैशल पत्थर मंगाया गया सी, किहड़ा ओह पत्थर सी उहदे बारे सारी गल्लबात करांगे। ते असली पासा किहड़ा जिधरां आपां देखदे हो ना तुसीं ताज महल आ के, वो असली पासा नहीं है। असली जिहड़ा इहदा मेन गेट आ शाहजहां किधरों कहिंदा सी वी दुनिया देखे इहनूं खड़ के, वह सारी गल्लबात करांगे। तो मुमताज बारे दस्सांगे। मुमताज पहलां इत्थे नहीं सी दफन कीती गई। मुमताज ने तो पहलां जिथे वह मर गई सी, जिथे वह पूरी हो गई सी, उहनूं उत्थे दफन कीता गया सी। किहड़ी वह जगह, उहदे बारे सारी गल्लबात, ते बाकी जिहड़ी इहनां दी टू लव दी स्टोरी आ उह वी तुहानूं दस्सांगे, ते नाले इहनां दे लाणे बारे दस्सांगे तुहानूं आपां इस वीडियो दे विच। जुड़े रहो वीडियो नाल अखीर तक, शेयर जरूर कर दिओ जी, सबसक्राइब भी अगर नहीं कीता तां कर दिओ। अज आपां हुण ताज महल देखिए। इधर बनया हुआ जी ये टिकट घर, पहले तो स्कैन वाला भी है, इन्हों की वैबसाइट पर जाके भी टिकट लै सकते हो, पर जो कैश वाली लाइन खुली है तो कैश टिकट लै सकते हैं। वो बंदा भेजता अपना टिकट लैन, हूँ वो टिकट लेके आता फिर आप चल जाए अंदर। वो जी इतों टिकट लाए आप, इतों टिकट जी मिलती है, 50 रुपए की टिकट मिलती है। मतलब जे तुम सारा जरा ताज महल असली जो अंदरों देखना गा तो अगे जाके 250 रुपए की होर एक टिकट लैनी पैनी, तो अंदर जा सकते हो। यह सू बारों बारों देखने लिए जी 50 रुपए की टिकट इतों मिल जाती है कि 16 साल तो छोटे जवाक की टिकट लगती नहीं भाई इतने। बाकी जे थोड़े को बैग बूग है ना, थोड़े को लगेज भी सू कोई टेंशन नहीं भी कितने जमा करा, इतने लॉकर रूम बने हुए, बड़े बैग भी जमा हो जाए, कोई चक्कर वाली गल है नहीं गी। साढ़े को भी 5 बैग से, 2 छोटे से, 3 वे वो इतने जमा हो गए। 100 रुपए की पर्ची कट्टी है साड़ी इन्होंने लगे। एक गल दसदा, तो जो आ चीज़ा इतने लिखी हुई ना खाने वाली, कोई भी खड़ौने स्मोकिंग वाली, आ सारिया चीज़ा बैन ने, इतने तुम अंदर नहीं लिया। ताज महल जो आने ना वो 3 राह ने, इधर तो आ गया वैस्ट जेडे राही आप आए हैं, तो इधर आ गया साउथ, तो यह बनता गा ये बाहर आ, तो इधर आ जाता गा जी ईस्ट पोल, तो यह हैगा, तो यह 3 आ जाते, 3 थाई है, तो पिछे तो ये फिर जी वो नहरी आ गई। लो जी इधरों हम आप ताज महल च करा एंट्री, तो यह जी ये बारे मैं शुरू से आप इन्फॉर्मेशन देनी शुरू कर दी जितों जितों जी जावे आप। जिहड़े अलग अलग मुल्कां तों जिहड़े कारीगर आ है ना वह सदे गए सी जदों शाहजहां ने ताज महल नूं बनवाउणा शुरू कीता सी। ते जिहड़े तुसीं आह देख रहे हो है ना, इह घुग्गू घोड़े जिहड़े मारे होए, इह असल दे विच मीनिंगफुल जिहड़ियां उह गल्लां लिखियां, थॉट आपां जिहनूं अज दी भाषा च कह लैंदे आ है ना, उदां दीआं चीज़ां लिखियां होईआं ने। इह हुण इहदे विच दी दाखल हुंदे होए सामणे तुहानूं ताज महल थोड़ा थोड़ा दिखण लग गिआ। हुण इह जिहड़ा इह आ गिआ, इह मेन गेट आ गिआ, ते सामणे हुण इत्थों ताज महल जदों आपां मेन गेट दे विचाले जे खड़ जांदे ना पूरा दिखन लग जाता आपां नूं। अज कल मीह जिहा पिया सी उहदे करके धुंद वाला माहौल जिहा बणिआ होइआ। अज इह देख लो तुसीं वी, अज इन्हां टूरिस्टां दा इत्थे ऐतवार नूं की हाल हुंदा होणा। ताज महल दे विच ही हुण आपां तुहानूं इहदे बारे दस दईए। पहलां शुरू तों भाई सारिआं नूं पता जिवें है ना, शाहजहां ने वाहना होइआ सी जिहड़ी आपदी राणी सी मुमताज दी याद तों, मर गई सी जदों, ते फिर उहदा इह मकबरा जाणी कि वी इत्थे उहनूं दफनाता सी, दफनाया होइआ गा। ते इहदे बारे पहली गल जिहड़ी इंट्रस्टिंग मैं शुरू च दसदा तुहानूं, जिहड़े हचारे दे आसे पासे तुसीं पिलर जे देख रहे हो ना, इह सिधे नहीं हैगे, यह है टेडे। भी जेकर यह कदे डिगदे आ भुचाल भचूल आउंदा बाय चांस, जे यह डिगदे तां यह बाहर नूं डिगण, अंदर नूं डिग के जिहड़ा मेन तौबा ताज महल आ उहनूं कोई नुकसान ना पहुँचाउण। यह इहनां दा बेसिकली आर्कीटेक्ट जिहड़ा डिजाइन आ उह इदां तैयार कीता गया सी। ते मुमताज नूं इत्थे नहीं सी दफनाया गया, पहलां असल च मुमताज किते दफनाती सी। तो जी पहलां सुनो ना, सब तो पहलां मतलब इहदे बारे दसण तो पहलां, चलो इह तां मैं दसदा वी किहने बनाया, किहदी याद च बनाया, ते इहदा टब्बर बारे दसदा थोड़ा जिहड़ा लाणा सी इहनां दा, क्योंकि सुनो आपां जिहड़ी अगली वीडियो दे विच ना जिहड़ा इत्थे बणिया होइआ किला गा, किला वी दिखाउणा गा। सो उहदे करके सुनो माड़ा जिहा दस दिंदा लाणे बारे। बाबर तो बाद जिहड़ा उह आउंदा हुमायूं, हुमायूं दी ताजपोशी जिहड़ा आगरे दे विच किला बणिआ होइआ उत्थे ही हुंदी हैगी, उह वी आपां सुनो दिखावांगे। तो फिर हुमायूं तो बाद आ गया सीगा जी, तो बाद फिर आउंदा गा अकबर। अकबर दा जिहड़ा मुंडा हुंदा गा उह हुंदा जहांगीर, जिहदा पहला नाम सलीम रख्या गया सी। उह जदों आपां हुण कल्लू जाणा गा फतेहपुर सीकरी, इत्थे नेड़े जगह हैगी, उत्थे जाके आपां सानूं उहदे बारे दस्सांगे कि उहदा सलीम तों बदल के नाम जहांगीर किवें कीता गया। जहांगीर दी फिर इह औलाद सीगी शाहजहां। शाहजहां ने जिहड़ियां राणियां सीगियां अकेली जिहड़ी एंड वाली ब्याह कराया सी उहने, फिर मुमताज नाल कराया सी। मुमताज नाल कहिंदे दिल लगी, तकड़े गलबात हो गई सी, ते फिर जदों मुमताज मर जांदी आ, बुहरानपुर दे विच मरी सी मुमताज, ते
फिर ओनू इत्थे दफनाया गया। ओदी जात दे विच इह चाहुंदा सी मैं कुछ इदां वखरा करके जावां दुनिया ते, ते फिर इहने ताजमहल बनवाया। जिहड़ा इह ताजमहल बनाउण दे वेले जिहड़ा इह सारा संगमरमर आया सी ना, इह कितों होर नहीं राजस्थान तों आया सी। राजस्थान दे विच मकराणा नाम दी जगह, जेकर तुसीं हजे भी सर्च करेंगे ना तां उत्थों संगमरमर हजे भी निकलदा, आर्ट हुंदा उत्थे संगमरमर दा। ते मकराणे दे विचों सारा कुछ इह जिहड़ा संगमरमर जिहड़ा पत्थर आ उह लिया गया। पंजाब दे विचों भी एक चीज़ लियांदी गई जिहड़ी इहदे विच फिट कीती गई। इस तों बाद जिहड़ी उह नकाशी मूहरे देख रहे हो तुसीं आह कीती हुई आ, उहदे विच लाया होया सी। पंजाब दे विचों कहा जांदा भी जिहड़ा जैसपर नाम दा पत्थर हैगा ਉਹ ਲਿਆਂਦਾ ਗਿਆ ਸੀ, ਜਿਹੜਾ ਇਹਦੇ ਵਿੱਚ ਫਿਰ ਲਾਇਆ ਗਿਆ ਸੀ। ਅਤੇ ਇਹ ਤੋਂ ਬਾਅਦ ਜਿਹੜਾ ਬਰੀਕ ਬਰੀਕ ਆਰਟ ਹੈਗਾ ਉਹ ਕੀਤਾ ਗਿਆ ਸੀ। 20 ਬੰਦਿਆਂ ਦੀ ਜਿਹੜੀ ਆਰਕੀਟੈਕਟ ਟੀਮ ਨੇ ਦਾ ਸਾਰਾ ਡਿਜ਼ਾਇਨ ਤਿਆਰ ਕੀਤਾ। ਅਤੇ ਇਹ ਤੋਂ ਬਾਅਦ 20,000 ਮਜ਼ਦੂਰ ਕਿਹਾ ਜਾਂਦਾ ਵੀ ਲੱਗੇ ਸੀ, ਜਿਨ੍ਹਾਂ ਦੇ ਕਿਹਾ ਜਾਂਦਾ ਅਕਸਰੀ ਵੀ ਹੱਥ ਘੜ ਦਿੱਤੇ ਸੀ। ਉਹਦੇ ਵਿੱਚ ਕਿੰਨੀ ਕੁ ਗੱਲਬਾਤ ਸੱਚਾਈ ਆ, ਹੈ ਨਾ, ਕੀ ਗੱਲਬਾਤ ਆ। ਜਿਵੇਂ ਜਿਵੇਂ ਹੁਣ ਆਪਾਂ ਨੇੜੇ ਜਾਈ ਜਾਂਦੇ ਹਾਂ ਇਹ ਹੋਰ ਵੱਡਾ ਹੋਈ ਜਾਂਦਾ, ਦੂਰੋਂ ਤਾਂ ਮਾੜਾ ਜਿਹਾ ਲੱਗਦਾ ਵੀ ਛੋਟਾ ਜਿਹਾ, ਪਰ ਉਹ ਦੇਖੋ ਉੱਥੇ ਜਿਹੜੇ ਲੋਕ ਫਿਰਦੇ ਆ ਨਾ ਕੀੜੀਆਂ ਵਾਂਗੂ ਨਹੀਂ ਦੇ ਆਪਾਂ ਨੂੰ ਥੱਲੇ ਉਹਦੇ, ਅਤੇ ਖਾਸੀ ਵੱਡੀ ਗੱਲਬਾਤ ਆ। ਇੱਥੇ ਇਹ ਮੇਨ ਪੁਆਇੰਟ ਆ ਗਿਆ ਜਿੱਥੇ ਸਾਰੀ ਦੁਨੀਆ ਖੜ੍ਹਦੀ ਆ, ਫੋਟੋ ਖਿਚਾਉਂਦੀ ਆ, ਵਿਚਾਲੇ ਫੁਹਾਰੇ ਵਗੈਰਾ ਚੱਲਦੇ ਹੁੰਦੇ ਸੀ। ਹੋਰ ਚਾਹੁੰਦਾ ਸੀ ਹਜੇ ਇਹ ਵੀ ਉਹਨੂੰ ਹੋਰ ਸੋਹਣਾ ਬਣਾਇਆ ਜਾ ਸਕੇ, ਪਰ ਸੈਟਿਸਫਾਈਡ ਨਹੀਂ ਸੀ ਹਜੇ ਵੀ ਇਹ ਵੀ ਇੰਨਾ ਕੁ ਜਿੰਨਾ ਕੁ ਬਣਿਆ ਨਾ। ਇਹ ਤੋਂ ਵੀ ਸ਼ਾਹਜਹਾਂ ਸੈਟਿਸਫਾਈਡ ਨਹੀਂ ਸੀ ਹੋਇਆ ਵੀ ਜੋ ਬਣ ਕੇ ਤਿਆਰ ਹੋਇਆ। ਇਹਨੂੰ ਐਂ ਸੀ ਵੀ ਇਹਨੂੰ ਹੋਰ ਜਿੰਨਾ ਸੋਹਣਾ ਹੋ ਸਕਦਾ ਉਨਾ ਸੋਹਣਾ ਮੈਂ ਤਿਆਰ ਕੀਤਾ। ਜਿਹੜੇ ਇਹਦੇ ਵਿੱਚ ਪੱਥਰ ਅਲੱਗ ਅਲੱਗ ਲੱਗੇ ਆ ਨਾ, ਉਹ ਦੁਨੀਆਂ ਤੋਂ ਵੀ ਮੰਗਾਏ ਗਏ ਸੀ, ਬਾਹਰਲੇ ਮੁਲਕਾਂ ਤੋਂ ਵੀ ਮੰਗਾਏ ਗਏ ਸੀ। ਮਹਿੰਗੇ ਤੋਂ ਮਹਿੰਗਾ ਜਿਹੜਾ ਪੱਥਰ ਆ ਉਹ ਇਹਦੇ ਵਿੱਚ ਗ੍ਰੇਨਾਈਟ ਜਾਂ ਫਿਰ ਜਿਹੜੇ ਧਾਤਾਂ ਸੀਗੀਆਂ ਉਹ ਯੂਜ਼ ਕੀਤੀਆਂ ਗਈਆਂ ਸੀ। ਵਰਲਡ ਲੈਵਲ ਦੇ ਜਿਹੜੇ ਆਰਕੀਟੈਕਟ ਵਰਲਡ ਲੈਵਲ ਦੇ ਡਿਜ਼ਾਇਨਰ ਆ ਉਹ ਉਸ ਸਮੇਂ ਦੇ ਸੱਦੇ ਸੀ ਇਹਨੇ। ਜਿਵੇਂ ਤੁਹਾਨੂੰ ਬਾਹਰੇ ਮੈਂ ਗੇਟ 'ਤੇ ਦਿਖਾਈਆਂ ਉਵੇਂ ਹੀ ਇੱਥੇ ਵੀ ਲਿਖਿਆ ਹੋਇਆ ਸਾਰਾ ਕੁਛ ਇਹਦੇ, ਅਤੇ ਅੰਦਰ ਇਹਦਾ ਜਿਹੜਾ ਮਕਬਰਾ ਬਣਿਆ ਹੋਇਆ, ਮਕਬਰਾ ਵੀ ਹੁਣ ਤੁਹਾਨੂੰ ਆਪਾਂ ਅੰਦਰ ਚੱਲ ਕੇ ਦਿਖਾਵਾਂਗੇ। ਤਾਜ ਮਹਿਲ ਨੂੰ ਤੁਹਾਨੂੰ ਅੰਦਰੋਂ ਦਿਖਾਵਾਂਗੇ, ਕਾਲੀ ਮਸਜਿਦ ਦੇ ਸਾਈਡ 'ਤੇ ਆ। ਇੱਧਰਲੇ ਪਾਸੇ ਜਦੋਂ ਆਪਾਂ ਆਉਂਦੇ ਨਾ ਆਪਾਂ ਨੂੰ ਇਹ ਹੁੰਦਾ ਵੀ ਜਿਹੜਾ ਇਹ ਆਪਾਂ ਸਾਹਮਣੇ ਦੇਖਦੇ ਹਾਂ ਵੀ ਇਹ ਇਹਦਾ ਮੇਨ ਗੇਟ ਹੈਗਾ ਤਾਜ ਮਹਿਲ ਦਾ, ਪਰ ਅਸਲ ਦੇ ਵਿੱਚ ਇਹ ਮੇਨ ਗੇਟ ਇੱਧਰ ਨਹੀਂ ਸੀ। ਮੇਨ ਗੇਟ ਇਹਦਾ ਜਿਹੜਾ ਮਤਲਬ ਮੇਨ ਜਿਹੜੀ ਐਂਟਰੈਂਸ ਰੱਖੀ ਸੀ ਨਾ ਸ਼ਾਹਜਹਾਂ ਨੇ, ਉਹ ਪਿਛਲੇ ਪਾਸੇ ਉਹ ਜਿਹੜੀ ਯਮੁਨਾ ਨਦੀ ਵਗਦੀ ਹੈ ਇਹਦੇ ਪਿੱਛੇ, ਯਮੁਨਾ ਨਦੀ ਦੇ ਵਿੱਚੋਂ ਦੀ ਹੋ ਕੇ ਜਿਹੜੇ ਵੀ ਉਦੋਂ ਸ਼ਾਹੀ ਮਹਿਮਾਨ ਆਉਂਦੇ ਹੁੰਦੇ ਸੀ ਨਾ ਉਹ ਯਮੁਨਾ ਨਦੀ ਦੇ ਵਿੱਚ ਦੀ ਆਉਂਦੇ ਸੀ। ਪਰਲੇ ਪਾਸੇ ਜਿਹੜਾ ਇਹਦਾ ਪਰਲਾ ਮੂੰਹ ਆ ਨਾ, ਉੱਧਰਲੇ ਪਾਸੇ ਜਿਹੜੀ ਇਹਦੀ ਮੇਨ ਐਂਟਰੈਂਸ ਆ। ਆਪਾਂ ਨੂੰ ਤਾਂ ਇਹੀ ਭੁਲੇਖਾ ਰਿਹਾ ਵੀ ਜਿਹੜੀ ਇਹਦੀ ਮੇਨ ਐਂਟਰੈਂਸ ਆ ਉਹ ਇਹ ਆ, ਪਰ ਇਹ ਅਸਲ 'ਚ ਮੇਨ ਐਂਟਰੈਂਸ ਇਹਦੀ ਹੈ ਨਹੀਂ, ਮੇਨ ਗੇਟ ਇਹ ਵਾਲਾ ਨਹੀਂ ਹੈਗਾ ਇਹਦਾ। ਪਰਲੇ ਪਾਸਿਓ ਯਮੁਨਾ ਨਦੀ ਵਿੱਚ ਜਿਹੜਾ ਉੱਧਰ ਦੀ ਆਉਂਦੇ ਸੀ ਉਦੋਂ ਕਿਸ਼ਤਗੰਜ 'ਤੇ, ਪਿੱਛੇ ਕਿਹਾ ਜਾਂਦਾ ਵੀ ਉਹ ਜਗ੍ਹਾ ਵੀ ਉਵੇਂ ਬਣੀ ਹੁੰਦੀ ਸੀ, ਕਮਰਾ ਜਿਹਾ ਇੱਕ ਬਣਿਆ ਹੁੰਦਾ ਸੀ ਰਿਹਾ ਇਸ ਲਈ। ਉਹ ਤਾਂ ਚਲੋ ਪਾਣੀ ਪੂਣੀ ਚੜ੍ਹ ਗਿਆ ਹੈ ਨਾ ਨਦੀ ਦਾ, ਢਹਿ ਢੇਰੀ ਹੋ ਗਿਆ, ਅਤੇ ਐਂ ਗੱਲਬਾਤ ਸੀ। ਅਤੇ ਇਹਦੇ ਨਾਲ ਜਿਹੜੀ ਨਿਓ ਰੱਖੀ ਹੋਈ ਆ, ਇੱਕ ਹੋਰ ਚੀਜ਼ ਹੈਗੀ ਜਿਹੜਾ ਇਹਦਾ ਆਹ ਤਾਹਾਂ ਬਣਿਆ ਹੋਇਆ ਨਾ, ਆਹ ਚੀਜ਼ ਦੇਖ ਰਹੇ ਹੋ, ਪਹਿਲਾਂ ਇਹ ਗੋਲਡ ਦੀ ਹੁੰਦੀ ਸੀ ਯਾਨੀ ਕਿ ਸੋਨਾ ਲੱਗਿਆ ਹੁੰਦਾ ਸੀ, ਅਤੇ ਬਾਅਦ ਵਿੱਚ ਹੁਣ ਉਹ ਹਟਾ ਦਿੱਤਾ ਗਿਆ ਅਤੇ ਬਸ ਇੱਕ ਨੋਰਮਲ ਜਿਹੀ ਚੀਜ਼ ਇਹ ਪਿੱਤਰ ਬੁੱਤਲ ਦੀ ਲਾਤੀ ਇਹਨਾਂ ਨੇ। ਇੱਕ ਆਪਣੇ ਨਾਮ ਮੈਂ ਭੁੱਲ ਗਿਆ ਉਹਦਾ ਬੰਦੇ ਦਾ, ਉਹਨੇ ਰਿਸਰਚ ਕੀਤੀ ਸੀ, ਕਿਤਾਬਾਂ ਵੀ ਲਿਖੀਆਂ, ਕਾਫੀ ਰੌਲਾ ਪਿਆ ਸੀ ਉਦੋਂ, ਅਤੇ ਉਹਨੇ ਰਿਸਰਚ ਕਰਕੇ ਕਿਹਾ ਸੀਗਾ ਵੀ ਇੱਥੇ ਪਹਿਲਾਂ ਸ਼ਿਵਜੀ ਦਾ ਮੰਦਰ ਹੁੰਦਾ ਸੀ, ਇਹ ਤੋਂ ਬਾਅਦ ਤਾਜ ਮਹਿਲ ਬਣਵਾਇਆ। ਸੁਪਰੀਮ ਕੋਰਟ ਦੇ ਵਿੱਚ ਵੀ ਉਹਨੇ ਅਰਜ਼ੀ ਦਿੱਤੀ ਸੀਗੀ, ਕੇਸ ਲਾਇਆ ਸੀਗਾ ਕਿ ਤਾਜ ਮਹਿਲ ਦੀ ਜਿਹੜੀ ਖੁਦਾਈ ਹੈਗੀ ਉਹ ਕਰਨ ਦਿੱਤੀ ਜਾਵੇ ਤਾਂ ਕਿ ਉਹ ਪਤਾ ਲਗਾ ਸਕੇ, ਰਿਸਰਚ ਭਾਲਦਾ ਸੀਗਾ। ਅਤੇ ਪਰ ਸੁਪਰੀਮ ਕੋਰਟ ਨੇ ਮਨਾ ਕਰਤਾ ਸੀ ਕਿਉਂਕਿ ਵਰਲਡ ਹੈਰੀਟੇਜ ਦੇ ਵਿੱਚ ਨਾਮ ਦਰਜ ਆ ਜੀ, ਇਹ ਮਾੜੀ ਮੋਟੀ ਜਗ੍ਹਾ ਨਹੀਂ ਹੈਗੀ ਵੀ ਐਂ ਖੁਦਾਈ ਹੋ ਜਾਵੇ ਇਹਦੀ। ਹੁਣ ਜਿਵੇਂ ਆਪਾਂ ਨੇੜੇ ਵੱਗ ਗਏ ਇਹਦੇ, ਇਹ ਹੋਰ ਵੱਡਾ ਹੋ ਗਿਆ, ਆਪਾਂ ਕੀੜ ਦੇ ਬਰਾਬਰ ਲੱਗਣ ਲੱਗ ਗਏ। ਤੌਂਬ ਬਣੇ ਹੁੰਦੇ ਆ ਇਹ ਤੌਂਬ, ਆਪਾਂ ਤੁਸੀਂ ਪੰਜਾਬ ਦੇ ਵਿੱਚ ਵੀ ਜਿੱਥੇ ਵੀ ਹੈ ਨਾ ਮੁਸਲਿਮ ਜਿਹੜਾ ਰਾਜ ਰਿਹਾ ਹੈਗਾ, ਮੁਗਲ ਅੰਪਾਇਰ ਰਿਹਾ ਹੈਗਾ ਪੰਜਾਬ, ਆਪਣੇ ਫਤਿਹਗੜ੍ਹ ਸਾਹਿਬ ਜਾਊਂਗੇ ਤਾਂ ਉੱਥੇ ਉਸਤਾਦ ਅਤੇ ਚੇਲੇ ਦਾ ਤੌਂਬ ਬਣਿਆ ਹੋਇਆ, ਜਿਵੇਂ ਹੈ ਨਾ ਹੋਰ ਵੀ ਤੌਂਬ ਬਣੇ ਹੋਏ ਹੈਗੇ, ਉਵੇਂ ਇਹ ਬਸ ਤੌਂਬ ਬਣਿਆ ਹੋਇਆ ਵੀ ਇਹ ਤੌਂਬ ਜਿਹੜਾ ਬਣਾਉਣ ਦੇ ਪਿੱਛੇ ਆਰਕੀਟੈਕਟ ਸੀਗਾ ਉਹ ਉਤਲੇ ਲੈਵਲ ਦੀ ਗੱਲਬਾਤ ਕਰਤੀ ਸੀਗੀ ਇੱਥੇ ਸ਼ਾਹਜਹਾਂ ਨੇ। ਦੁਨੀਆ ਭਰ ਦੇ ਆਰਕੀਟੈਕਟ ਸੱਦੇ ਵੀ ਇਹਨੂੰ ਬਣਾ ਲਈਏ, ਅਤੇ ਆਹ ਦੇਖੋ ਇੱਥੋਂ ਪਤਾ ਲੱਗਦਾ ਕਿ ਇਹ ਥੋੜ੍ਹੀ ਜਿਹੀ ਟੇਢੀ ਆ, ਪਰ ਉਹਨੂੰ ਝੁਕਾਵ ਇਹਦਾ ਵੀ ਜੇ ਕਦੇ ਡਿੱਗੀ ਡੁੱਗੀ ਵੀ ਭਚਾਲ ਭਚੂਲ ਆਇਆ ਤੌਂਬ ਨੂੰ ਕੋਈ ਨੁਕਸਾਨ ਨਾ ਪਹੁੰਚੇ ਇਹਦਾ। ਅਤੇ ਇਹਦੇ ਬਾਰੇ ਆਪਾਂ ਤੁਹਾਨੂੰ ਹੋਰ ਦੱਸ ਦਈਏ ਵੀ ਸ਼ਾਹਜਹਾਂ ਨੇ ਜਿਹੜਾ ਇਹਨੂੰ ਬਣਵਾਇਆ ਸੀ ਹੈ ਨਾ ਜਦੋਂ, ਅਤੇ ਉਦੋਂ ਕੋਈ ਮਜ਼ਦੂਰਾਂ ਦੇ ਹੱਥ ਵਗੈਰਾ ਤਾਂ ਨਹੀਂ ਸੀ ਕੱਟੇ, ਅਤੇ ਇੱਥੇ ਉਹਨਾਂ ਦੇ ਕਮਰੇ ਬਣੇ ਹੋਏ ਵੀ ਉਹਨਾਂ ਨੂੰ ਜਿਹੜੀ ਧਨ ਦੌਲਤਾਂ ਉਹਨੇ ਉਹ ਇੰਨੀ ਦਿੱਤੀ ਸੀ ਵੀ ਉਹਨਾਂ ਨੂੰ ਦੁਬਾਰੇ ਕੰਮ ਕਰਨ ਦੀ ਜ਼ਰੂਰਤ ਨਹੀਂ ਪਈ, ਅਤੇ ਅੱਧੇ ਕਹਿੰਦੇ ਵੀ ਉਹਨਾਂ ਨੇ ਲਿਖਾ ਕੇ ਲੈ ਲਿਆ ਸੀ ਵੀ ਉਹ ਹੋਰ ਕੰਮ ਨਹੀਂ ਕਰਨਗੇ ਤਾਂ ਕਿ ਜਿਹੜੀ ਇੱਦਾਂ ਦੀ ਚੀਜ਼ ਆ ਉਹ ਦੁਨੀਆਂ 'ਤੇ ਕਦੇ ਦੁਬਾਰਾ ਨਾ ਬਣਾਈ ਜਾ ਸਕੇ। ਉੱਦਾਂ ਇਹਦੀਆਂ ਕਾਪੀਆਂ ਤਾਂ ਹੁਣ ਇੰਡੀਆ ਦੇ ਵਿੱਚ ਵੀ ਹੋਰ ਦੋ ਤਿੰਨ ਹੈਗੀਆਂ ਨੇ, ਤੁਹਾਨੂੰ ਉੱਥੇ ਮਿਲ ਸਕਦੀਆਂ ਨੇ। ਅਤੇ ਜਿਹੜਾ ਸ਼ਾਹਜਹਾਂ ਚਾਹੁੰਦਾ ਸੀ ਜਿਹੜੀ ਇਹਨੂੰ ਦੁਨੀਆਂ ਦੇਖੇ ਉਹ ਇੱਧਰ ਦੀ ਨਾ ਦੇਖੇ, ਜਿਹੜੀ ਪਿੱਛੇ ਯਮੁਨਾ ਨਦੀ ਵਗਦੀ ਆ ਉੱਧਰ ਦੀ ਦੇਖੇ, ਉੱਧਰ ਦੀ ਜਿਹੜੀ ਇਹਦੀ ਇਹ ਇਹਦੇ ਉੱਪਰ ਚੱਲਾਂਗੇ, ਇਹਦੀ ਅਲੱਗ ਤੋਂ ਟਿਕਟ ਲੱਗਦੀ ਆ ਅੰਦਰ ਜਾਣ ਦੀ 250 ਰੁਪਇਆ, ਅਤੇ ਅੰਦਰ ਮਕਬਰਾ ਬਣਿਆ ਹੋਇਆ ਹੈਗਾ
ਮੁਮਤਾਜ ਦਾ। ਮੁਮਤਾਜ ਪਹਿਲਾਂ ਬੁਰਹਾਨਪੁਰ ਦੇ ਵਿੱਚ ਪੂਰੀ ਹੋ ਗਈ ਸੀ, ਉਹਨੂੰ ਉੱਥੇ ਦਫਨਾ ਦਿੱਤਾ ਗਿਆ ਸੀ ਤੇ ਫਿਰ 22 ਸਾਲਾਂ ਬਾਅਦ ਜਦੋਂ ਤਿਆਰ ਹੁੰਦਾ ਇਹ ਇੱਥੇ ਲਿਆ ਕੇ ਫਿਰ ਉਹਦਾ ਜਿਹੜਾ ਮਕਬਰਾ ਬਣਾਇਆ ਗਿਆ। ਹੁਣ ਕੈਮਰਾ ਆਪਾਂ ਹੋਰ ਤੁਹਾਨੂੰ ਕਰੀ ਜਾਂਦੇ ਹਾਂ ਕਿਉਂਕਿ ਨੇੜੇ ਨੇੜੇ ਦੇ ਆਪਾਂ ਹੋਰ ਪਹੁੰਚ ਗਏ। ਇਹਦੇ ਬਾਰੇ ਕੁਝ ਫੈਕਟ ਸੀ, ਪੰਜਾਬ ਤੋਂ ਲਿਆਂਦਾ ਹੋਇਆ ਪੱਥਰ ਵੀ ਆਪਾਂ ਤੁਹਾਨੂੰ ਦੱਸਤਾ ਭਾਈ, ਪੰਜਾਬ ਤੋਂ ਵੀ ਪੱਥਰ ਲਿਆ ਕੇ ਇਹਦੇ 'ਚ ਲਾਇਆ। ਜਿਹੜੇ ਆਹ ਸਾਹਮਣੇ ਬਣੀ ਹੋਈ ਹੈ ਨਾ ਆ ਕਲਰ ਵਾਲੀ ਪੇਂਟਿੰਗ ਜੀ, ਇਹਨਾਂ ਦੇ ਵਿੱਚ ਜਿਹੜੇ ਉਹ ਸਟੋਨ ਅਲੱਗ ਅਲੱਗ ਯੂਜ਼ ਕੀਤੇ ਹੋਏ ਸੀ। ਕੁਝ ਕੁ ਸਟੋਨ ਇਦਾਂ ਦੇ ਸੀ ਜਿਹਨਾਂ ਨੂੰ ਅੰਗਰੇਜ਼ਾਂ ਵੇਲੇ ਇੱਥੋਂ ਪੱਟ ਦਿੱਤਾ ਗਿਆ ਸੀਗਾ, ਅੰਗਰੇਜ਼ਾਂ ਵੇਲੇ ਹੋਇਆ ਸੀ ਨੁਕਸਾਨ। ਤੇ ਜਦੋਂ ਵਰਲਡ ਵਾਰ ਲੱਗੀ ਹੈ ਨਾ, ਵਰਲਡ ਵਾਰ ਵੇਲੇ ਇਹਨੂੰ ਚਾਰੇ ਪਾਸਿਓਂ ਬਾਂਸ ਨਾਲ ਕਵਰ ਕਰ ਦਿੱਤਾ ਗਿਆ ਸੀ। ਜਿਵੇਂ ਆਪਾਂ ਪਿੰਡਾਂ 'ਚ ਸੁਣਦੇ ਹੁੰਦੇ ਸੀ ਨਾ, ਕਹਿੰਦੇ ਹੁੰਦੇ ਸੀ ਭਾਈ ਰਾਤ ਨੂੰ ਕੋਈ ਵੀ ਦੀਵਾ ਬੱਤੀ ਨਹੀਂ ਜਗਦੀ ਹੁੰਦੀ ਸੀ, ਉਹ ਜ਼ਮਾਨੇ 'ਚ ਬੁਝਾ ਦਿੰਦੇ ਹੁੰਦੇ ਸੀ ਵੀ ਅੱਗ ਤੇ ਨਾਲ ਕਿਤੇ ਕਿਧਰੇ ਬੰਬ ਬੁੰਬ ਨਾ ਡਿੱਗੇ। ਇਹਨੂੰ ਵੀ ਢੱਕ ਦਿੱਤਾ ਗਿਆ ਸੀ, ਇਹਨੂੰ ਕਵਰ ਕਰ ਦਿੱਤਾ ਗਿਆ ਸੀ ਤਾਜ ਮਹਿਲ ਨੂੰ ਜਦੋਂ ਵਰਲਡ ਵਾਰ ਲੱਗੀ, ਚਾਰੇ ਪਾਸੇ ਦੇ ਬਾਂਸ ਲਾਤਾ ਸੀਗਾ ਵੀ ਦਿਖੇ ਨਾ ਫਿਰੇ ਤਾਂ ਕਿ ਇਹਨੂੰ ਕੋਈ ਨੁਕਸਾਨ ਨਾ ਹੋ ਸਕੇ। ਇੱਧਰ ਬਣਿਆ ਹੋਇਆ ਦੂਜਾ ਟਿਕਟ ਕਾਊਂਟਰ, 50 ਰੁਪਏ ਦੀ ਟਿਕਟ ਆਪਾਂ ਪਹਿਲਾਂ ਬਾਹਰੋਂ ਲਿਆਏ ਤੇ ਇੱਧਰ ਦੂਜਾ ਤੇ ਆ ਇਹਦੇ ਦੋ ਨਾ ਸਾਈਡ ਤੇ ਬਣੀਆਂ ਹੋਈਆਂ ਤੇ ਇੱਕ ਸਾਈਡ ਤੇ ਤਾਂ ਇਹ ਮਸਜਿਦ ਬਣੀ ਹੋਈ ਆ ਤੇ ਦੂਜੇ ਪਾਸੇ ਵੀ ਹੈਗਾ ਗਾ ਉੱਧਰ ਰੈਸਟ ਹਾਊਸ ਆ ਤੇ ਇੱਥੇ ਇੱਕ ਕਾਲੀ ਮਸਜਿਦ ਵੀ ਹੈਗੀ ਦੇਖਣ ਲੱਗ ਜੇਗਾ ਤੁਸੀਂ ਦੇਖਣਾ ਚਾਹੋ। ਹੁਣ ਆਪਾਂ ਪਹਿਲਾਂ ਟਿਕਟ ਦਾ ਕਰੀਏ ਹੱਲ ਫਿਰ ਅੰਦਰੋਂ ਚੱਲ ਕੇ ਆਪਾਂ ਤੁਹਾਨੂੰ ਦਿਖਾਈਏ ਮਕਬਰਾ। ਆਹ ਲਿਖਿਆ ਹੋਇਆ ਇਹਨਾਂ ਨੇ ਉੱਚ ਮੁੱਲ ਟਿਕਟ ਧਾਰਕੋ ਕੇ ਲਈ, ਜਾਣੀ ਕਿ ਜਿਹਦੇ ਕੋਲ ਤਾਂ ਹੈਗੀ ਆ ਮਹਿੰਗੀ ਟਿਕਟ ਉਹ ਤਾਂ ਜਾਊ, ਤਾਹਾਂ ਨੂੰ ਮਹਾਤਾ ਡਰ ਗਏ ਗਰੀਬ ਜਿਹੜੇ ਉਹ ਸਾਰੇ ਥੱਲੇ ਰਹਿਣਗੇ ਇੱਧਰ ਨੂੰ ਹੀ। 50 ਰੁਪਏ ਵਾਲਿਆਂ ਵਾਸਤੇ ਆਹ ਥੱਲੇ ਹੈਗਾ ਤੇ ਇਹ ਆ ਤੇ ਇਹਦਾ ਜਿਹੜਾ ਤੀਜੀ ਔਲਾਦ ਸੀਗੀ ਜੀ ਸ਼ਾਹਜਹਾਂ ਦੀ ਔਰੰਗਜ਼ੇਬ। ਔਰੰਗਜ਼ੇਬ ਨੇ ਹੀ ਇਹਨੂੰ ਕੈਦ ਕਰ ਲਿਆ ਸੀਗਾ ਜਦੋਂ, ਕਿਉਂਕਿ ਇਹ ਤਾਂ ਫਿਰ ਸਾਰਾ ਦਿਨ ਇਹਦਾ ਧਿਆਨ ਇਕੱਲਾ ਕਹਿੰਦੇ ਵੀ ਰਾਜਭਾਗ ਭੁੱਲ ਕੇ ਨਾ ਇਹ ਇਕੱਲਾ ਤਾਜ ਮਹਿਲ ਪਿੱਛੇ ਪੈ ਗਿਆ ਸੀਗਾ। ਇੱਧਰ ਹੀ ਇਹਦਾ ਸਾਰਾ ਧਿਆਨ ਹੁੰਦਾ ਸੀ, ਇਹਨੂੰ ਪਤਾ ਨਹੀਂ ਸੀ ਲੱਗਦਾ ਵੀ ਕਿੱਧਰ ਵਿਦਰੋਹ ਹੋਈ ਜਾਂਦਾ ਕਿੱਧਰ ਕੀ ਹੋਈ ਜਾਂਦੀ ਆ ਗੱਲਬਾਤ। ਤੇ ਔਰੰਗਜ਼ੇਬ ਨੇ ਫਿਰ ਇਹਨੂੰ ਕੈਦ ਕਰ ਲਿਆ, ਕੈਦ ਕਰਕੇ ਇੱਥੇ ਕਿਲ੍ਹਾ ਗਾ ਕੱਲ ਵੀਡੀਓ 'ਚ ਤੁਸੀਂ ਦੇਖੇਗਾ, ਆਪਾਂ ਤੁਹਾਨੂੰ ਉਹ ਥਾਂ ਵੀ ਦਿਖਾਵਾਂਗੇ। ਜਦੋਂ ਇਹਨੂੰ ਕੈਦ ਕਰ ਲਿਆ ਨਾ, ਕੈਦ ਕਰਨ ਤੋਂ ਬਾਅਦ ਵੀ ਉਹਦੀ ਸ਼ਾਹਜਹਾਂ ਨੇ ਕਿਹਾ ਸੀ ਮੈਨੂੰ ਉੱਥੇ ਰੱਖੀ ਜਿੱਥੋਂ ਇਹ ਤਾਜ ਮਹਿਲ ਦਿਖਦਾ ਰਹੇ। ਮੁਮਤਾਜ ਨਾਲ ਵੀ ਇੰਨੀ ਦਿਲ ਲੱਗੀ ਹੋ ਗਈ ਸੀ ਇਹਦੀ ਗੱਲਬਾਤ ਤੇ ਉੱਥੇ ਫਿਰ ਉਹਨੂੰ ਰੱਖਿਆ ਗਿਆ, ਉੱਥੇ ਉਹਨੇ ਆਪਦਾ ਜਿਹੜਾ ਅੰਤਿਮ ਸਮਾਂ ਉਹ ਬਤੀਤ ਕੀਤਾ ਤੇ ਫਿਰ ਅੰਤ ਨੂੰ ਹਨਾ ਪੂਰਾ ਹੋ ਗਿਆ। ਤੇ ਇਹ ਸੀਗਾ ਵੀ ਇਹਦਾ ਮੁੰਡਾ ਸੀਗਾ ਔਰੰਗਜ਼ੇਬ। ਔਰੰਗਜ਼ੇਬ ਫਿਰ ਆਪਾਂ ਨੂੰ ਅੱਗੇ ਇਤਿਹਾਸ ਦਾ ਪਤਾ ਹੀ ਹੈ ਹਨਾ, ਨਾਂ ਤੋਂ ਬਾਅਦ ਤਾਂ ਆਪਾਂ ਨੂੰ ਬਾਹਲਾ ਦੱਸੋ ਉਹਦੇ ਬਾਰੇ ਦੱਸਣ ਦੀ ਗੱਲਬਾਤ ਹੈ ਨਹੀਂ। ਤੇ ਆਰਟ ਦੇਖ ਲਓ, ਮੈਂ ਇੱਥੋਂ ਦੂਰੋਂ ਤਾਂ ਦਿਖਾ ਰਿਹਾ ਹਜੇ ਕਿਉਂਕਿ ਨੇੜੋਂ ਜਾ ਕੇ ਤਾਂ ਫਿਰ ਆਪਾਂ ਨੂੰ ਕੁਛ ਨਹੀਂ ਦਿਖਣਾ ਤੇ ਆਰਟ ਇੰਨੀ ਕੁ ਬਰੀਕ ਨਾਲ ਆ। ਉੱਪਰ ਉੱਪਰ ਚੱਲ ਕੇ ਵੀ ਆਰਟ ਤਾਂ ਦੇਖਾਂਗੇ ਆਪਾਂ, ਆਹ ਸਾਰਾ ਜਿਹੜਾ ਬਰੀਕ ਆਰਟ ਆ ਮੁਸਲਿਮ ਆਰਟ ਦੀ ਜਿਹੜੀ ਇੱਕ ਦੇਖ ਰਹੇ ਹੋ ਤੁਸੀਂ। ਇੱਧਰ ਲੱਗੀ ਹੋਈ ਇਹ ਦੂਜੀ ਟਿਕਟ ਦਾ, ਇੱਧਰ ਹੈਗੀ ਆ 200 ਰੁਪਏ ਦੀ ਟਿਕਟ, 50 ਰੁਪਏ ਦੀ ਟਿਕਟ ਬਾਹਰੋਂ ਲਈ ਆਪਾਂ ਤੇ 100 ਰੁਪਏ ਆਪਾਂ ਦਿੱਤਾ ਬੈਗਾਂ ਦਾ, ਜਾਣੀ ਕਿ ਕੁੱਲ ਮਿਲਾ ਕੇ ਤਾਜ ਮਹਿਲ ਆਪਾਂ ਦੋਨਾਂ ਨੂੰ ਸਾਨੂੰ 1000 ਰੁਪਏ ਦੋ ਲਗਭਗ ਪੈ ਜੂਗਾ। 200 ਰੁਪਏ ਦੀ ਟਿਕਟ ਹੁਣ ਇੱਥੋਂ ਲੈਣੀ ਆ ਜੇਕਰ ਤੁਸੀਂ ਅੰਦਰ ਜਾਣਾ, ਨਹੀਂ ਫਿਰ 50 ਰੁਪਏ 'ਚ ਤੁਸੀਂ ਥੱਲੋਂ ਤਾਜ ਮਹਿਲ ਦਾ ਜਿਹੜਾ ਨਜ਼ਾਰਾ ਦੂਰੋਂ ਉਹ ਦੇਖ ਸਕਦੇ ਹੋ। ਟਿਕਟ ਲੈਣ ਲਈ ਤੁਸੀਂ ਖਿੜਕੀ ਤੋਂ ਵੀ ਲੈ ਸਕਦੇ ਹੋ ਤੇ ਉੱਧਰ ਸਕੈਨ ਕੋਡ ਵਗੈਰਾ ਵੀ ਇਹ ਲੱਗੇ ਹੋਇਆ ਜੇ ਤੁਸੀਂ ਔਨਲਾਈਨ ਲੈਣੀ ਆ, ਨਹੀਂ ਫਿਰ ਇਹਨਾਂ ਦੀ ਜਿਹੜੀ ਇਹ ਵੈਬਸਾਈਟ ਦਿੱਤੀ ਹੋਈ ਆ, ਮੈਂ ਜ਼ੂਮ ਕਰ ਦਿੰਦਾ, ਆਹ ਵੈਬਸਾਈਟ ਲਿਖੀ ਹੋਈ ਆ, ਇਹ ਵੈਬਸਾਈਟ ਤੋਂ ਵੀ ਤੁਸੀਂ ਟਿਕਟ ਖਰੀਦ ਸਕਦੇ ਹੋਗੇ। ਇੱਥੇ ਮਾਈਕ ਵਗੈਰਾ ਦੱਸਦਾ ਮੈਂ ਤੁਹਾਨੂੰ, ਕੁਛ ਵੀ ਅਲਾਊਡ ਨਹੀਂ ਹੈ, ਤੁਸੀਂ ਮੋਬਾਈਲ ਫੋਨ ਲਿਆ ਸਕਦੇ ਹੋ, ਕੈਮਰਾ ਲਿਆ ਸਕਦੇ ਹੋ, ਪਰ ਨਾਲ ਕੋਈ ਮਾਈਕ ਇੱਦਾਂ ਦੀ ਕੋਈ ਵੀ ਜਾਂ ਟ੍ਰਾਈਪੋਡ ਵਗੈਰਾ ਕੁਛ ਨਹੀਂ ਲਿਆ ਸਕਦੇ ਨਾਲ। ਤਾਜ ਮਹਿਲ ਦੇ ਵਿੱਚ ਐਂਟਰੀ ਕਰਦੇ ਸਮੇਂ ਜਿਹੜਾ ਖੱਬੇ ਪਾਸੇ ਆਹ ਬਿਲਡਿੰਗ ਬਣੀ ਹੋਈ ਹੈ, ਇਹ ਹੈਗੀ ਆ ਮਸਜਿਦ, ਪਰਲੇ ਪਾਸੇ ਭਾਈ ਕਹਿੰਦੇ ਗੈਸਟ ਹਾਊਸ ਯਾਨੀ ਕਿ ਰੈਸਟ ਹਾਊਸ ਉਹ ਬਣਿਆ ਹੋਇਆ। ਤਾਜ ਮਹਿਲ ਨੂੰ ਕਦੇ ਵੀ ਦੇਖਦੇ ਹੋ ਚਾਰੇ ਪਾਸੇ ਤੁਹਾਨੂੰ ਇੱਕੋ ਜਿਹਾ ਦਿਖੂਗਾ, ਇਹ ਚਾਰੇ ਪਾਸੇ ਇਹਦੀ ਦੇਖ ਇੱਕੋ ਜਿਹੀ ਹੈਗੀ, ਜਿੱਧਰੋਂ ਮਰਜ਼ੀ ਦੇਖ ਲਓ, ਪਰ ਮੇਨ ਐਂਟਰੀ ਹੈ ਜੀ ਇੱਧਰਲੇ ਪਾਸੇ ਤੁਹਾਨੂੰ ਦਿਖਾਉਂਦੇ ਹੁਣ। ਇੱਧਰ ਇਹ ਆ ਜਮਣਾ ਨਦੀ, ਜਮਣਾ ਨਦੀ ਦੇ ਕੰਢੇ ਤੇ ਬਿਲਕੁਲ ਬਣਿਆ ਹੋਇਆ ਤਾਜ ਮਹਿਲ। ਤੇ ਕਈ ਵਾਰੀ ਤੁਸੀਂ ਸੁਣਿਆ ਹੋਣਾ ਵੀ ਕਾਲਾ ਤਾਜ ਮਹਿਲ ਨਾਂ ਦੀ ਜਿਹੜੀ ਸਟੋਰੀ ਸੁਣੀ ਹੋਣੀ ਹੈਗੀ, ਕਈ ਵਾਰੀ ਉਹਦੇ ਤੇ ਖੋਜ ਕੀਤੀ ਗਈ, ਇੱਥੇ ਖੁਦਾਈ ਵੀ ਕੀਤੀ ਗਈ ਕਿਹਾ ਜਾਂਦਾ। ਕਹਿੰਦੇ ਹਨ ਕਿ ਅਫਵਾਹਾਂ ਦੇ ਵਿੱਚ ਤਾਂ ਵੀ ਜਿਹੜਾ ਸ਼ਾਹਜਹਾਂ ਉਹ ਆਪਦੇ ਵਾਸਤੇ ਇੱਥੇ ਸਾਹਮਣੇ ਹੀ ਬਿਲਕੁਲ ਇਹਦੇ ਕਾਲਾ ਤਾਜ ਮਹਿਲ ਬਣਵਾਉਣਾ ਚਾਹੁੰਦਾ ਸੀਗਾ ਤੇ ਫਿਰ ਇਹ ਤੋਂ ਬਾਅਦ ਫਿਰ ਖੁਦਾਈ ਵੀ ਇੱਥੇ ਸਾਹਮਣੇ ਕੀਤੀ ਗਈ, ਪਰ ਉਹਦਾ ਕੋਈ ਵੀ ਨਾਮੋ ਨਿਸ਼ਾਨ ਨਹੀਂ ਮਿਲ ਸਕਿਆ। ਸੋ ਉਹਦੇ ਕਰਕੇ ਉਹਨੂੰ ਇੱਕ ਅਫਵਾਹ ਹੀ ਕਰਾਰ ਦਿੱਤਾ ਗਿਆ। ਤੇ ਤਾਜ ਮਹਿਲ ਨੂੰ ਇੱਕ ਇੱਥੇ ਬਣਾਉਣ ਦਾ ਜਿਹੜਾ ਵੱਡਾ ਕਾਰਨ ਇਹ ਵੀ ਦੱਸਿਆ ਜਾਂਦਾ ਨਦੀ ਦੇ ਕਿਨਾਰੇ ਤੇ, ਕਿਉਂਕਿ ਜਿਹੜੇ ਇਹ ਤਾਜ ਮਹਿਲ ਦੀਆਂ ਨੀਹਾਂ ਨੇ ਨਾ, ਇਹਦੇ ਥੱਲੇ ਵੱਡੇ ਵੱਡੇ ਜਿਹੜੇ ਉਹ ਖੂਹ ਪੁੱਟੇ ਗਏ ਸੀ ਤੇ ਖੂਹ ਦੇ ਵਿੱਚ ਇੱਕ ਸਪੈਸ਼ਲ ਲੱਕੜ ਪਾਈ ਹੋਈ ਸੀ ਜਿਹੜੀ ਨਵੀਂ ਸੋਕਦੀ ਸੀ ਤੇ ਉਹ ਹੋਰ ਮਜ਼ਬੂਤ ਹੋ ਜਾਂਦੀ ਸੀ। ਇਹਦੀ ਨਿਉਂ ਇੰਨੀ ਕੁ ਮਜ਼ਬੂਤ ਰਹੇ ਵੀ ਸਦੀਆਂ ਤੱਕ ਇਹ ਖੜਾ ਰਹੇ। ਸ਼ਾਹਜਹਾਂ ਨੇ ਇਹ ਚੀਜ਼ ਕਰਵਾਈ ਸੀ, ਥੱਲੇ ਖੂਹ ਪੱਟ ਕੇ ਇਹਦੇ ਲੱਕੜ ਪਵਾਤੀ, ਉਹ ਫਿਰ ਲੱਕੜ ਸਾਰੀ ਨਵੀਂ ਸੋਕਦੀ ਰਹਿੰਦੀ ਸੀਗੀ ਨਦੀ 'ਚੋਂ। ਫਿਰ ਨਵੀਂ ਨਦੀ ਦਾ ਪਾਣੀ 2010 ਦੇ ਵਿੱਚ ਕਹਿੰਦੇ ਵੀ ਘੱਟ ਗਿਆ ਸੀ ਤੇ ਇਹ ਤੋਂ ਬਾਅਦ ਕਿਉਂਕਿ ਫਿਰ ਉਹ ਲੱਕੜਾਂ ਨੂੰ ਜਿਹੜਾ ਪਾਣੀ ਨਹੀਂ ਮਿਲਿਆ, ਨਵੀਂ ਨਹੀਂ ਮਿਲੀ, ਟੇੜਾਂ ਆ ਗਈਆਂ ਸੀ ਇੱਕ ਵਾਰੀ ਇਹਦੇ 'ਚ। ਇਹ ਤੋਂ ਬਾਅਦ ਪਾਣੀ ਛੱਡਿਆ ਗਿਆ, ਰਿਸਰਚ ਕੀਤੀ ਗਈ ਤੇ ਫਿਰ ਜਿਹੜਾ ਡਿਪਾਰਟਮੈਂਟ ਜਿਹੜੇ ਵੀ ਆਪਣੇ ਕਿਹੜੇ ਹੁੰਦੇ ਹੈਗੇ ਉਹ ਜਿਹੜੇ ਪੁਰਾਤਨ ਬਿਲਡਿੰਗਾਂ ਨੂੰ ਸਾਂਭਦੇ ਇੰਡੀਆ ਦੇ, ਨਾ ਭੁੱਲ ਗਿਆ ਮੈਂ, ਚਲੋ ਤੁਸੀਂ ਕਮੈਂਟ 'ਚ ਦੱਸ ਦਿਓ।
ਆਲੇ ਪਾਸੇ ਦੇਖੇ ਸਾਰੀ ਦੁਨੀਆ ਉਹਨੂੰ, ਕਿਉਂਕਿ ਉਸ ਸਮੇਂ ਨਾ ਜਿਹੜੀ ਨਦੀ ਆ ਉਹ ਤੋਂ ਰੋਡ ਦਾ ਕੰਮ ਲੈਂਦੇ ਹੁੰਦੇ ਸੀ, ਜਿੰਨੇ ਵੀ ਸ਼ਾਹੀ ਮਹਿਮਾਨ ਆ ਉਹ ਇਹ ਨਦੀ ਰਾਹੀਂ ਆਉਂਦੇ, ਅਤੇ ਇੱਥੇ ਜਗ੍ਹਾ ਬਣੀ ਹੁੰਦੀ ਸੀ ਪ੍ਰੋਪਰ, ਜਿਵੇਂ ਆਪਾਂ ਕਮਰਾ ਕਹਿ ਲਈਏ ਛੋਟੀ ਜਿਹੀ ਗੱਲ 'ਚ, ਅਤੇ ਉਹ ਬਣਿਆ ਹੁੰਦਾ ਸੀ ਉਹਦੇ ਵਿੱਚ ਦਿਆਉਂਦੇ ਸੀ, ਉਹ ਪਾਣੀ ਨਦੀ ਦਾ ਚੜ੍ਹਨ ਕਰਕੇ ਢਹਿ ਟੁੱਟ ਗਿਆ, ਅਤੇ ਉਹ ਜਿਹੜਾ ਸਾਹਮਣੇ ਤੁਸੀਂ ਆਹ ਦੇਖ ਰਹੇ ਹੋ ਇਹ ਇਹਦਾ ਮੇਨ ਗੇਟ ਹੈਗਾ, ਇਹ ਅਸਲੀ ਪਾਸਾ ਹੈਗਾ। ਅੱਜ ਤੱਕ ਆਪਾਂ ਨੂੰ ਇਹੀ ਰਿਹਾ ਵੀ ਇੱਧਰਲਾ ਜਿਹੜਾ ਪਾਸਾ ਉਹ ਮੇਨ ਐਂਟਰੀ ਆ, ਪਰ ਪਿਛਲੇ ਪਾਸੇ ਜਿਹੜੀ ਆਹ ਪਾਸਾ ਇਹਦਾ, ਸ਼ਾਹ ਜਹਾਂ ਦੁਨੀਆ ਨੂੰ ਇੱਧਰ ਦੀ ਤਾਜ ਮਹਿਲ ਦਿਖਾਉਣਾ ਚਾਹੁੰਦਾ ਸੀ। ਦੇਖ ਲਓ ਐਡੀ ਕਾਰੀਗਰੀ ਕਰਵਾ ਕੇ ਵੀ ਹਜੇ ਵੀ ਉਹ ਖੁਸ਼ ਨਹੀਂ ਸੀਗਾ, ਚਾਹੁੰਦਾ ਸੀਗਾ ਕਿ ਹੋਰ ਕੁਝ ਵੱਖਰਾ ਬਣੇ। ਐਡੀ ਤਹਿ ਦਿਲੋਂ ਮੁਹੱਬਤ ਕਰਦਾ ਸੀਗਾ ਉਹ ਮੁਮਤਾਜ਼ ਨੂੰ। ਫਿਰ ਮੁਮਤਾਜ਼ ਦਾ ਜਿਹੜਾ ਮਕਬਰਾ ਪਹਿਲਾਂ ਜਦੋਂ ਮੁਮਤਾਜ਼ ਬੁਹਰਾਨਪੁਰ ਦੇ ਵਿੱਚ ਪੂਰੀ ਹੋ ਜਾਂਦੀ ਹੈ, ਉੱਥੇ ਦਫਨਾਇਆ ਜਾਂਦਾ, ਉੱਥੋਂ ਫਿਰ ਉਹਦੀ ਕਬਰ ਨੂੰ ਇਹ ਪੱਟਿਆ ਜਾਂਦਾ ਗਾ, ਇੱਥੇ ਲਿਆਂਦਾ ਜਾਂਦਾ, ਤਾਂ ਇੱਥੇ ਫਿਰ ਜਿਹੜੇ ਗਾਰਡਨ ਦੇ ਵਿੱਚ ਦੱਬਿਆ ਜਾਂਦਾ। ਜਦੋਂ ਫਿਰ ਤਾਜ ਮਹਿਲ ਪੂਰਾ ਬਣ ਕੇ ਤਿਆਰ ਹੋ ਜਾਂਦਾ, ਫਿਰ ਉਹਦਾ ਜਿਹੜਾ ਮਕਬਰਾ ਉਹ ਤਾਜ ਮਹਿਲ ਦੇ ਵਿੱਚ ਰੱਖਿਆ ਜਾਂਦਾ, ਬਣਾਇਆ ਜਾਂਦਾ। ਅਤੇ ਫੋਰਨਰ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਆਉਂਦੇ ਹੈਗੇ, ਜਿੰਨੇ ਵੀ ਫੋਰਨਰ ਨਾ ਬਹੁਤ ਜ਼ਿਆਦਾ ਆਉਂਦੇ ਆ ਇੱਥੇ, ਪੂਰੇ ਦੁਨੀਆ ਭਰ ਦੇ ਵਿੱਚ ਜਿਹੜੇ ਲੋਕ ਹੈਗੇ ਉਹ ਇਸ ਅਜੂਬੇ ਨੂੰ ਦੇਖਣ ਆਉਂਦੇ ਹੈਗੇ। ਵਰਲਡ ਹੈਰੀਟੇਜ ਹੈਗੀ ਦੁਨੀਆ ਭਰ ਦੇ ਵਿੱਚ ਤਾਜ ਮਹਿਲ ਦਾ ਨਾਂ ਗਾ, ਅਤੇ ਇਹ ਇੱਧਰ ਮਸੀਦ ਹੈਗੀ, ਅਤੇ ਬਾਕੀ ਜਿਹੜਾ ਇਹਦਾ ਮਾਹੌਲ ਤੁਸੀਂ ਦੇਖ ਰਹੇ ਹੋ। ਹੁਣ ਆਪਾਂ ਅੰਦਰ ਚੱਲਦੇ ਹਾਂ ਇਹਦੇ। ਤਾਜ ਮਹਿਲ ਜਦੋਂ ਤੁਸੀਂ ਅੰਦਰ ਦੇਖਣ ਜਾਂਦੇ ਹੋ ਤਾਂ ਤੁਹਾਨੂੰ ਆਹ ਲੀੜੇ ਜੇ ਪਾਉਣੇ ਪੈਂਦੇ ਆ ਬੂਟਾਂ 'ਤੇ, ਲਿਬੜੇ ਬੂਟ ਨਹੀਂ ਲਿਆ ਸਕਦੇ, ਇਹ ਇੱਥੋਂ ਮਿਲ ਜਾਂਦੇ 5-10 ਰੁਪਈਆਂ ਦੇ, ਜਾਂ ਫਿਰ ਤੁਸੀਂ ਕਿਸੇ ਤੋਂ ਮੰਗ ਲਓ ਜਿਹੜਾ ਆਲਰੇਡੀ ਤਾਜ ਮਹਿਲ ਦੇਖਿਆ ਆ ਉਹ ਤੋਂ ਮੰਗ ਕੇ ਤੁਸੀਂ ਇਹ ਪੈਰਾਂ 'ਚ ਪਾ ਲਓ, ਪਰ ਇਹ ਤੁਹਾਨੂੰ ਪੈਰਾਂ 'ਚ ਪਾਉਣੇ ਪੈਣਗੇ, ਤਾਂ ਕਿ ਕਹਿੰਦੇ ਭਾਈ ਜਿਹੜਾ ਸੰਗਮਰਮਰ ਲੱਗਿਆ ਹੋਇਆ ਉਹਨੂੰ ਕੋਈ ਨੁਕਸਾਨ ਨਾ ਪਹੁੰਚੇ ਤੁਹਾਡੇ ਖੁਰਾਂ ਤੋਂ। ਲਓ ਜੀ ਇੱਧਰੋਂ ਹੁਣ ਲੈ ਕੇ 200 ਵਾਲੀ ਟਿਕਟ ਆਪਾਂ ਐਂਟਰੀ ਕਰ ਗਏ, ਥੱਲੇ ਤੱਕ ਦੀ ਜਿਹੜੀ ਇਹਦੀ ਐਂਟਰੀ ਹੈਗੀ ਉਹ 50 ਰੁਪਏ ਦੀ ਆ, ਪੁੱਠੇ ਪਾਸੇ ਅੱਜ ਵੀ ਦਿਖਾਉਂਦਾ ਦੇਖ ਲਓ ਤਾਜ ਮਹਿਲ ਦੇ। ਲਓ ਜੀ ਤਾਜ ਮਹਿਲ ਦੇ ਜਮਾਂ ਕੋਲੇ ਪਹੁੰਚ ਗਏ ਆਪਾਂ, ਅਤੇ ਇੱਥੋਂ ਤਾਂ ਬਹੁਤ ਵੱਡਾ ਗਾ, ਉਹ ਦੂਰੋਂ ਛੋਟਾ ਜਿਹਾ ਲੱਗਦਾ ਸੀ, ਦੇਖ ਲਓ ਕੈਮਰਾ ਜਮਾਂ ਤਾਹਾਂ ਨੂੰ ਕੀਤਾ ਪਿਆ, ਸਿਰ ਜਮਾਂ ਨੂੰ ਤਾਹਾਂ ਜਾਂਦਾ। ਇਹ ਬਣਿਆ ਹੋਇਆ ਤੌਂਬ ਜਿੰਨੇ ਬਣੇ ਹੋਏ ਨਾ, ਸਾਰੇ ਮਕਬਰੇ ਬਣੇ ਹੋਏ ਇੱਦਾਂ ਦੀ, ਆਹ ਹੀ ਸ਼ੇਪ ਦਿੱਤੀ ਹੋਈ, ਆਰਕੀਟੈਕਟ ਦਿੱਤਾ ਹੋਇਆ। ਬਸ ਇਹਦੇ ਵਿੱਚ ਇਹ ਸੀ ਕਿ ਮਹਿੰਗੇ ਪੱਥਰ ਅਤੇ ਮਹਿੰਗਾ ਆਰਟ ਯੂਜ਼ ਕੀਤਾ ਹੋਇਆ ਸੀ ਇਸ ਤੌਂਬ ਨੂੰ ਬਣਾਉਣ ਦੇ ਪਿੱਛੇ। ਜਿਹੜੇ ਆਹ ਸਾਰਾ ਗਾ ਨਾ, ਇਹ ਸਾਰੇ ਇਹਨਾਂ ਨੇ ਪਤਾ ਨਹੀਂ ਖੌਰੇ ਕਿਹੜੇ ਮੁਲਕ ਤੋਂ ਬੁਲਾਏ ਸੀ ਬੰਦੇ, ਅਤੇ ਉੱਥੋਂ ਸਾਰਾ ਇਹ ਜਿਹੜੇ ਲਿਖੀ ਲਿਖਾਵਟ ਆ, ਇਹ ਕੋਈ ਉੱਦਾਂ ਡਿਜ਼ਾਇਨ ਨਹੀਂ ਹੈਗਾ ਜਾਂ ਉੱਦਾਂ ਘੁੱਗੂ ਘੋੜੇ ਨਹੀਂ ਹੈਗੇ, ਇਹ ਸਾਰਾ ਲਿਖਿਆ ਹੋਇਆ ਗਾ, ਲਿਖਾਵਟ ਆ, ਕੁਛ ਨਾ ਕੁਛ ਇਹਨਾਂ ਮੀਨਿੰਗਫੁੱਲ ਗੱਲਾਂ ਜਿਹੜੀਆਂ ਚੀਜ਼ਾਂ ਨੇ ਉਹ ਲਿਖੀਆਂ ਹੋਈਆਂ, ਕੋਈ ਸ਼ਾਇਰੀ ਵਗੈਰਾ ਸਾਰਾ ਕੁਛ ਇਹਦੇ ਵਿੱਚ ਲਿਖਿਆ ਹੋਇਆ ਇਹ। ਅਤੇ ਇੱਧਰ ਜਿਹੜਾ ਉਹ ਮਕਬਰੇ ਦੇ ਤੁਸੀਂ ਅੰਦਰ ਜਾ ਸਕਦੇ ਹੋ, ਤਾਂ ਲਿਖਿਆ ਤਾਂ ਹੋਇਆ ਕਿ ਫੋਟੋਗ੍ਰਾਫੀ ਪ੍ਰਤੀਬੰਧਿਤ, ਫੋਟੋਗ੍ਰਾਫੀ ਪ੍ਰੋਹੈਬਿਟਡ, ਯਾਨੀ ਕਿ ਫੋਨ ਬੰਦ ਕਰਕੇ ਜੇਲ੍ਹ 'ਚ ਪਾ ਲਓ ਆਪਦਾ। ਇਹ ਸਾਈਡ ਤੋਂ ਉੱਪਰੋਂ ਇਹ ਦੇਖਦਾ ਤਿਆਗ ਬਿੜਾ ਜਿਹਾ ਵੀ ਕਾਫੀ ਵੱਡਾ ਇਹਦਾ, ਅਤੇ ਤੁਹਾਨੂੰ ਪੰਤਾਲੇ ਦਿਖਾਵਾਂ ਇਹਦੇ, ਆਹ ਜਿਹੜੇ ਆਹ ਲੱਗੇ ਹੋਏ ਆ ਨਾ, ਆਹ ਦੇਖ ਰਹੇ ਹੋ ਇਹ ਪੰਤਾਲਾ ਇਹਦਾ, ਇੱਧਰ ਵੀ ਆ, ਆਹ ਵੀ ਆ ਸਾਰਾ ਉੱਪਰ ਇਹ ਪੰਤਾਲਾ ਬਣਾਇਆ ਹੋਇਆ ਇਹਨਾਂ ਦਾ, ਐਂ ਦਾ ਸਾਈਡ ਤੋਂ ਬਣਿਆ। ਹੁਣ ਮੈਂ ਤੁਹਾਨੂੰ ਸਾਈਡ ਵਿਊ ਦਿਖਾ ਦਿੰਦਾ ਇੱਕ ਵਾਰੀ। ਲਓ ਜੀ ਹੁਣ ਚੱਲੇ ਆਪਾਂ ਮੇਨ ਮਕਬਰੇ ਦੇ ਅੰਦਰ, ਜਿੱਥੇ ਸ਼ਾਹਜਹਾਂ ਅਤੇ ਮੁਮਤਾਜ਼ ਦੀਆਂ ਕਬਰਾਂ ਨੇ 22 ਸਾਲਾਂ ਦੇ ਵਿੱਚ ਬਣ ਕੇ ਹੋਇਆ ਸੀ ਇਹ ਤਿਆਰ, ਅਤੇ ਹੁਣ ਅੰਦਰ ਫੋਟੋਗ੍ਰਾਫੀ ਦਾ ਸੀਨ ਪਤਾ ਨਹੀਂ ਲਿਖਿਆ ਤਾਂ ਹੋਇਆ ਭਾਈ, ਫੋਟੋਗ੍ਰਾਫੀ ਬਣਾ ਗਈ ਵੀ ਅੰਦਰ। ਇੱਕ ਵਾਰੀ ਤਾਂ ਇੱਥੋਂ ਆਪਾਂ ਫੋਨ ਜੇਬ 'ਚ ਪਾ ਲਾਂਗੇ, ਪਰ ਅੰਦਰ ਮੌਕੇ ਦੀ ਨਹੀਂ ਜਾਗਤ, ਦੇਖਦੇ ਹਾਂ ਜੇ ਦਾ ਲੱਗਦਾ ਐਂ ਜਿਹਦਾ ਬਣਿਆ ਹੋਇਆ ਵੀ ਅੰਦਰ ਆਹ ਹਿਸਾਬ ਆ। ਇੱਦਾਂ ਦਾ ਬਣਿਆ ਹੋਇਆ ਜੀ ਇਹ ਜਿਹੜਾ ਤਾਜ ਮਹਿਲ ਅੰਦਰੋਂ, ਇੱਥੇ ਇਹ ਬਣਿਆ ਹੋਇਆ ਮਕਬਰਾ, ਜਿਹੜੀ ਵੱਡੇ ਵਾਲੀ ਕਬਰ ਹੈਗੀ ਉਹ ਹੈਗੀ ਆ ਸ਼ਾਹਜਹਾਂ ਦੀ, ਅਤੇ ਉਹਦੇ ਨਾਲ ਹੀ ਜਿਹੜੀ ਕਬਰ ਬਣੀ ਹੋਈ ਆ ਉਹ ਹੈਗੀ ਆ ਮੁਮਤਾਜ਼ ਦੀ। ਦਾ ਚੱਕ ਕੇ ਆਪਾਂ ਵੀ ਵੀਡੀਓ ਬਣਾ ਲਈ, ਬਾਕੀ ਬਣਾਈ ਜਾਂਦੀ ਸੀ, ਉੱਦਾਂ ਤਾਂ ਵੀਡੀਓਗ੍ਰਾਫੀ ਇੱਥੇ ਬੈਨ ਹੈ, ਤੁਸੀਂ ਬਣਾਉਣੀ ਹੈ ਤਾਂ ਬਸ ਕੈਮਰੇ ਦੀ ਧਿਆਨ ਦੇ ਨਾਲ ਫਲੈਸ਼ ਔਫ ਰੱਖ ਲਿਓ, ਚੱਕ ਲਿਓ, ਕੋਈ ਚੱਕਰ ਵਾਲੀ ਗੱਲਬਾਤ ਹੈ ਨਹੀਂ। ਇਹ ਇੱਦਾਂ ਦਾ ਜਿਹੜਾ ਬਾਕੀ ਬਣਿਆ ਹੋਇਆ ਮੇਨ ਜਿਹੜਾ ਬਿਲਕੁਲ ਵਿਚਾਲੇ ਆ ਉੱਥੇ ਦਾ ਬਣਿਆ ਹੋਇਆ ਮਕਬਰਾ, ਅਤੇ ਇਹ ਬਾਕੀ ਜਗ੍ਹਾਵਾਂ ਜਿਹੜੀਆਂ ਇੱਦਾਂ ਸਾਈਡ 'ਤੇ ਤੌਂਬ ਜਿਹੇ ਬਣੇ ਹੋਏ ਹੈਗੇ, ਚਾਰੇ ਪਾਸੇ ਜਿਹੜੇ ਐਂ ਜਾਲੀਦਾਰ ਸ਼ੀਸ਼ੇ ਲਾ ਕੇ ਉਹ ਚੀਜ਼ ਬਣਾਈ ਹੋਈ ਸੀ ਵੀ ਚਾਰੇ ਪਾਸੇ ਚਾਰੇ ਖੂੰਜਿਆਂ ਤੋਂ ਜਿਹੜਾ ਉਹ ਸੈਂਟਰ ਪੁਆਇੰਟ ਇਹਦਾ ਦਿਸਦਾ ਗਾ। ਅੱਗੇ ਚੱਲ ਕੇ ਆਪਾਂ ਤੁਹਾਨੂੰ ਚਾਰੇ ਪਾਸੇ ਘੁੰਮਾ ਦਿੰਦੇ ਹਾਂ, ਇਹਦੇ ਇਹ ਪਹਿਲੀ ਵਾਰ ਜਿਹੜੀ ਕੰਪਲੀਟ ਵੀਡੀਓ ਤੁਹਾਨੂੰ ਅੰਦਰੋਂ ਦਿਖਾ ਰਿਹਾ, ਅੰਦਰੋਂ ਇਹ ਇੱਦਾਂ ਦਾ ਬਣਿਆ ਹੋਇਆ ਸੰਗਮਰਮਰ ਦੇ ਨਾਲ ਤਾਜ ਮਹਿਲ। ਵਿਚਾਲੇ ਤਾਂ ਇਹਦੇ ਚਲੋ ਚੌੜੀਆਂ ਚੌੜੀਆਂ ਕੰਧਾਂ ਹੈ ਨਾ, ਵਿਚਾਲੇ ਤਾਂ ਮਸਾਲੇ ਭਰੇ ਹੋਏ, ਸਾਈਡਾਂ 'ਤੇ ਸਾਰਾ ਪਾਸਾ ਜਿਹੜਾ ਉਹ ਸੰਗਮਰਮਰ ਲੱਗਿਆ, ਵਿਚਾਲੇ ਮਿੱਟੀ ਆ, ਹੁਣ ਜੋ ਮਰਜ਼ੀ ਹੈ ਆਪਾਂ ਨੂੰ ਨਹੀਂ ਪਤਾ। ਚੌੜੀਆਂ ਚੌੜੀਆਂ ਕੰਧਾਂ, ਅਤੇ ਕੰਧਾਂ ਦੇ ਵਿਚਾਲੇ ਬਣੀ ਹੋਈ ਮੁਮਤਾਜ਼, ਅਤੇ ਸ਼ਾਹਜਹਾਂ ਦੀ ਕਬਰ। ਸ਼ਾਹਜਹਾਂ ਦੀ ਕਬਰ ਵੀ ਬਾਅਦ 'ਚ ਜਦੋਂ ਮਰ ਗਿਆ ਸੀ ਇੱਥੇ ਫਿਰ ਬਣਾ ਦਿੱਤੀ ਸੀ, ਕੈਦ ਤਾਂ ਚਲੋ ਤੁਹਾਨੂੰ ਮੈਂ ਜਿਵੇਂ ਦੱਸ ਦਿੱਤਾ ਵੀ ਉਹਨੂੰ ਕਰ ਲਿਆ ਸੀਗਾ ਟਾਈਮ ਨਾਲ ਹੀ ਔਰੰਗਜ਼ੇਬ ਨੇ, ਕਿਉਂਕਿ ਹੁਣ ਤਾਂ ਰਾਜਭਾਗ ਆਪਦਾ ਸਾਰਾ ਭੁੱਲਿਆ ਬੈਠਾ ਸੀ, ਬਸ ਉਹ ਤਾਂ ਇੱਧਰ ਹੀ ਧਿਆਨ ਇਕਾਗਰ ਕਰੀ ਬੈਠਾ ਸੀ ਉਹਦਾ, ਅਤੇ ਐਂ ਦਾ ਇਹ ਅੰਦਰੋਂ ਅਤੇ ਇੱਧਰੋਂ। ਹੁਣ ਆਪਾਂ ਇਹਦੇ ਸਹੀ ਵਾਲੇ ਪਾਸੇ ਨਿਕਲ ਜਾਵਾਂਗੇ ਬਾਹਰੇ, ਆਹ ਸ਼ੀਸ਼ੇ ਲੱਗੇ ਹੋਏ ਕੁਝ ਕੁ ਸ਼ੀਸ਼ੇ ਆ, ਵਿਚਾਰੇ ਪਤਾ ਨਹੀਂ ਤਾਂ ਖਾਲੀ ਜਾਣ ਕੇ ਛੱਡਿਆ ਜਾਂ ਟੁੱਟੇ ਹੈਗੇ। ਇਹ ਹੁਣ ਇਹਦਾ ਜਿਹੜਾ ਐਗਜ਼ਿਟ ਪੁਆਇੰਟ ਆ ਗਿਆ, ਜਿਹੜਾ ਕਿ ਇਹਦੀ ਮੇਨ ਐਂਟਰੈਂਸ ਆ, ਮੇਨ ਐਂਟਰ ਇੱਧਰ ਦੀ ਆ, ਇਹ ਇੱਧਰ ਦੀ ਇਹਦਾ ਜਿਹੜਾ
एक चीज होर सोचने वाली है ना, जिम्मे सारे के पैरों के आह पाए होंगे इन्होंने, जिम्मे अपने ही पाया हुआ पोचे वाला काम भी यह नाल कर जाते, जिम्मे हम अपने पैर से पाया हुआ सारा थलो निपट गया है, नाल दी नाल सारी सफाई भी ये हो जाए, पोचे वाला काम भी निपट जाता। तो यह सीधा पासा गया जी, हम आप इधर हम जमा नेड़े दिखा रहे हैं, ये हैगी जी मेन एंट्रेंस जी, शाहजहां चाहता सी जिधर की मेन एंट्रेंस है जी, ये हम तुम मेन एंट्री देख रहे हो, परले पास नहीं पहला सूँ गलती दसी जाते हैं। ये साढ़े वालों जी सारी यदि इनफॉर्मेशन ताजमहल बारे, जेकर सूँ कोई होर भी ये बारे जानकारी पता हो तो तुम जरूर दस दौ जी, जेकर कोई होर गल कोई रह रू जानी होंगी है ना, कई बार जो सूँ ये तो इलावा कोई जानकारी हो फिर तुम कोई दुरुस्तगी करनी हो जाने कि जी कोई गल असी कही होते उत्ते कोई टिप्पणी करनी हो दस दौ अपने कमेंट बॉक्स के आ जाओ जी, गलबात आप करा। ऑल इंडिया टूर यह अज अपना चौथा दिन से सफर का, तो इस बाद हम सूँ आप इतों चलते हुए दिखावे वो थावान वापसी जाते हुए दिखावे, जेडे आप कहते ना मजदूर के हाथ वढ़ते थे, हमने मजदूर के हाथ वढ़न के सताई तो हम मैं दसती भी है नहीं सी, वे नहीं सी उन्होंने पैसा ही नहीं, तो उन्होंने रहने भी जगह बनवाती से इन्हें इतनी भी तुम आपका हम इत रहो नज़ारे लो जिंदगी दे, मेरा काम करता हम सूँ मैं जिंदगी का स्वाद देना, बस बिजी ये इन्ना हो गया बनाने के फिर ये आपके मुंडे ने इनू बंदी बना लिया। औरंगजेब का तो बाकी आपको पता ही है ना कि बंदा सगा वह, बाकी तो भूसरा फिर कहता सही नहीं आता, तो फिर जफरनामा पढ़ के ही मौत हो जाती है जिम्मे वो ये अपना ताजमहल हम सू दिखाता, हम आप चलते हुए वो थावान दिखावे जिते जे मजदूर इतने काम करते हुए थे तो उन्होंने जगह बनवा के दी। मैं पहले ना एक आर्कीटेक्ट कह गया, भी आर्कीटेक्ट लग्या भी असल 37 आर्कीटेक्ट से, मैं वो आपकी मेरे हम याद आ गया वीडियो सुनते थे 37 बंद की जी टीम सी जिन्होंने यदा जोड़ा वो ताजमहल का डिजाइन तैयार किया, कुल मिला के 37 बंदे लगे थे जी। तो जाते जाते ना एक चीज़ भुल गया, याद आ गई जो मुमताज का सूँ असली ना अज तक शायद तुम ना सुनया हो, मुमताज का जोड़ा यह असली ना से मुमताज, मुमताज का जोड़ा असली ना से अर्जुमंद बालो बेगम से जोड़ा नाम आ प्रनाउंस कई बार इधर उधर हो जाता गा, तो मुमताज तो फिर इनू उदा कहना होंगे सी आते जो पैरों च पाए हुए थे इतने लाहो तो आ डस्टबिन ये छिटो इतने ला दिया है ढेर चको राहगीर जाके देख लो, शेयर करना थोड़ा इंस्टाग्राम से भी सौखा लगू, वधिया गल्लां दस्सियां आपां इंस्टाग्राम से भी यही सेम चीजा जिहड़ी सारी डिटेल्ड आ उत्थे, बस तुहानू पता भी फिर 15-15-20 सकिंट दे क्लिप कट के, हुण जदों आपां आए सी उदों इन्नी भीड़ नहीं सी, हुण तां खैर खासा ही माहौल भखिया पिया, इधर भी बहुत इकट्ठ हो रखा गा ताजमहल की खूबसूरती अलग ही चीज आ, मकबरा बनया हुआ जस्ट एक पर मकबरा बनाने के उपर ही इन्ना पैसा लाता 11,000 हाथियों से कहते हैं भी समान जरा लद के जरा मार्बल है ना लद के लिया गया जिहड़ा लग्या होया संगमरमर है संगमरमर नाल बनया होया ताजमहल, कापियां तां कई बणियां होईयां, पहलां मैं कोटे गया सी कोटे जमा छोटा जिहा बनाया होया, लोकां नूं इह लग्या सीगा वी ताजमहल ही देख लिया ना उत्थे फिरदे आगे, ते इह गल्लबात तकड़ी गल्लबात कीती होई आ, जिहड़े आह पत्थर आ ना इह अलग अलग देशां तों लिया के लाए गए सी अंग्रेज़ां दे टाइम ते, जिहड़े कीमती सीगे कुछ तां उह वी पट के लै गए सी इत्थों, खासा नुकसान जिहा कीता सीगा वर्ल्ड वॉर वाला, मैं तुहानूं दस्सदा वी भाई चारे पासे नूं ढकिया गया सी, जिहड़े मजदूरां दे हत्थ वढ़न दा कहिंदे ने भी हत्थ वढ़ते सी उन्हां बारे, जिहड़े मैं कमरे दी गल कर रहा सी उह इह जगह शाहजहां ने कहिंदे वी इत्थे उन्हां नूं जिहड़े घर घुर पक्के बनवा के दित्ते सीगे वी तुसीं इत्थे रहो ऐश करो हुण जिंदगी दे नज़ारे लुट्टो, ते इह चारे पासे दा इत्थे कमरे बणे होए हैगे सारे पासे तुसीं देख सकदे होंगे, ते कुल इह जिहड़ा उन्हां नूं घर घुर इत्थे उहने फिर पक्के बनवा के दित्ते सीगे, लो तुहानूं मैं अंदरों भी दिखा देना, इक झक इह ऐं दे बणे होए हैगे, इधर आपां कोले फिरदे सी तुर तक दे हूँ तो वह जमाने चलो होर हो तो बाद गलबात होर हो, एक गलियारा जहा बनया हो सामने तुर तक जो ये देख सकते हो, ये उदो घर बनवा के देते हथ उत्थ कोई नहीं बड़े उई धक्के बदनाम कर देंगे भाई खून न लिबड़ा हो ताजमहल का। वीडियो खत्म करती सी पर एक कम की गल दसदा भाई, जेडे आसू टोकन जहाँ मिलता ना तो यह एंट्री तो मिलता जो आप 50 रुपये की टिकट लें एंड तक तुम ये सामभ के रखना, वापसी भी थोड़ी इन्होंने ही होनी है कहते ये नाल लैके आओ, नहीं तो पता नहीं फिर भी फाइन फून जो हूँ होर तो होना, यह एंट्री है बेस्ट पोल की, तो बेस्ट पोल से आप एग्जिट करना क्योंकि समान वगैरह फिर सारा कुछ बारे जमा होया हूँ उधर ही अपना, यही से अज की वीडियो के आप दिखाता ताजमहल नाले ताजमहल बारे दसते हुए सारिया गल्ला बात जेडे भी ये राज कहते सारे खोलते हैं, तो वीडियो शेयर वातावरण कर दो जी, कल नवी वीडियो के मिलेंगे, तो हूँ दो इजाजत
ਸਫ਼ਰਾਂ ਦਾ ਦੌਰ ਆਪਣਾ ਜਾਰੀ ਹੈਗਾ, ਇੰਡੀਆ ਟੂਰ ਚੱਲ ਰਿਹਾ ਆਪਣਾ। ਸਤਿ ਸ਼੍ਰੀ ਅਕਾਲ ਜੀ।